जय हिंद, नमस्कार, सत श्री अकाल दोस्तों। मैं तुहाडा अपना संजीव बावा, डीपीसी पंजाबी तो। अज असी पहुंचे हाँ गुरदासपुर शहर के व्यापार मंडल के प्रधान दर्शन महाज जी को। उन्होंने गलबात करते हैं कि दिवाली जी है किस तरह की मनानी चाहिए है और की जो परहेज करने चाहिए बच्चों। नमस्कार सर। नमस्कार जी। सर सब तो पहला साढ़े चैनल वालों तुहानू दीपावली दिया बहुत बहुत मुबारक। तुहानू भी तुहाडे चैनल वाले तुहाडी टीम नू बहुत बहुत दिवाली दी मुबारक शुभकामना। दिवाली सबना लई खुश रहनी होवे और बहुत बहुत तुहाडे वास्ते ये चढ़दी कला च रहन सारी दिवाली तुहाडी टीम हुक तरक्की करे। इस करके तुहाडे पूरे परिवार नू तुहाडे चैनल वाले तुहाडी टीम नू बहुत बहुत मुबारक। सर की कहना चाहोगे दिवाली बारे? दिवाली जड़ा सारा एक बहुत पवित्र त्यौहार है। इन सारे धर्मां दे लोग बहुत खुशी नाल मनांदे ने और इस दे पिछे एक बड़ी बड़ी धारणा है। साडा इतिहास है कि भगवान श्री राम जी 14 साल का बनवास कट के जदों लंका ते विजय पा के रावण जी का वध करके ते लंका जदों अयोध्या वापस आ रहे आए ने उस दिन अयोध्या वासियां ने पूरी नगरी नूं दीवियां दे घ्यो दीवियां जिहड़े सी दे घ्यो दे नाल बाल के मतलब एडी दीपमाला कीती कि रंगोली करके सारी अयोध्या नूं इन्ना सजाता। उस दिन तो जिहड़ा दिवाली का त्यौहार मनाया जांदा और इस दिन साडे हिंदू समाज दे विच जिहड़ी आ माँ लक्ष्मी जी दी और भगवान गणेश जी दी जिहड़ी आ बहुत विधिवत जिहड़ी दी पूजा कीती जांदी है और ये दिवाली का त्यौहार सदियां तो जिहड़ा मनांदे आ रहे हैं। और मैं दिवाली दे त्यौहार दे उत्ते पूरे भारतवर्ष पंजाबियों नूं पंजाब विच खास करके मैं अपने जिला गुरदासपुर व्यापारी भरावां नूं मैं दिवाली दियां बहुत बहुत मुबारकां करदा और इन्हां दे भगवान राम जी अगे अरदास भी करदा बेनती करदा कि सारयां दे परिवार खुशियां खेड़े हसदे वसदे और सारयां दी जिहड़ी दिवाली है खुश रहनी होवे ते चढ़दियां कला च रहन। इन्नियां ही जिहड़ियां अरदासां भगवान राम जी तो लै के पूरे समाज वास्ते साडा समाज जो कि आपसी भाईचारा बनिया रहे और खुशियां दे नाल असीं जिहड़ा पवित्र त्यौहार मनाइए। और मैं एक होर बेनती करांगा इहदे नाल साडा एक होर समाज जिहड़ा साडा एक इतिहास जुड़िया होया कि इस दिन 6वें गुरु हरगोबिंद साहब जी ने जिहड़े 52 राजां नूं बंदी छोड़ दे नाल जिहड़ा मनाने आ बंदी छोड़ दी भी बहुत बहुत वधाई। और मैं पूरे समाज नूं अपने जिला गुरदासपुर जां पंजाब वासियां देश वासियां नूं इक्को ही बेनती करांगा कि असी पटाके चलाउण लगे हां ग्रीन दिवाली मनाइए जां जो पोल्यूशन जिहड़ा बहुत घट तो घट होवे क्योंकि पोल्यूशन दे नाल बहुत सारियां बीमारियां फैलदियां ने। और एक मैं होर संदेश अपने सारे भैन भरावां नूं देवांगा कि जदों साडे बच्चे पटाके चलाउण तां असी उहनां दे नाल खड़े होईए तां जो कोई भी ऐसी अणसुखावीं ਘਟਦਾ ਨਾ ਹੋਵੇ ਕਿ ਜੇ ਸਾਡੇ ਬੱਚੇ ਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਨੁਕਸਾਨ ਹੋਵੇ। ਔਰ ਮੈਂ ਇਸ ਦਿਨ 'ਤੇ ਜਿਹੜਾ ਇਹ ਦਿਵਾਲੀ ਦਾ ਤਿਉਹਾਰ ਹੈ ਇਹ ਬਹੁਤ ਪਵਿੱਤਰ ਤਿਉਹਾਰ ਹੈ ਸਾਰੇ ਧਰਮਾਂ ਦੇ ਲੋਕ ਇਹਨੂੰ ਬਹੁਤ ਚਾਵਾਂ ਨਾਲ ਮਨਾਉਂਦੇ ਆ ਔਰ ਮੈਂ ਆਸ ਕਰਦਾ ਕਿ ਇਸੇ ਤਰ੍ਹਾਂ ਹੀ ਜਿਹੜੀ ਆਉਣ ਵਾਲੀ ਦਿਵਾਲੀ ਹੈ ਇਸੇ ਤਰ੍ਹਾਂ ਆਪਾਂ ਸਾਰੇ ਰਲ ਮਿਲ ਕੇ ਖੁਸ਼ੀ ਨਾਲ ਦਿਵਾਲੀ ਦਾ ਤਿਉਹਾਰ ਮਨਾਈਏ ਤਾਂ ਜੋ ਸਮਾਜ ਦੇ ਵਿੱਚ ਇੱਕ ਚੰਗਾ ਸੰਦੇਸ਼ ਜਾਵੇ ਸਮਝਾਉਣ ਦੇ ਨਾਲ ਜਿਹੜਾ ਸਾਡਾ ਆਪਸੀ ਭਾਈਚਾਰਾ ਹੋਰ ਕਾਇਮ ਰਹੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਹੀ ਸਾਹੀ ਵੱਧ ਚੜ੍ਹ ਕੇ ਸਾਰੇ ਧਰਮਾਂ ਦੇ ਲੋਕ ਆਪਣੇ ਆਪਣੇ ਤਿਉਹਾਰਾਂ ਦੇ ਵਿੱਚ ਅਸੀਂ ਰਲ ਮਿਲ ਕੇ ਮਨਾਉਂਦੇ ਰਹੀਏ। ਇਹੀ ਮੈਂ ਕਾਮਨਾ ਕਰਦਾ ਭਗਵਾਨ ਰਾਮ ਜੀ ਅੱਗੇ ਕਿ ਇਹ ਜਿਹੜੀ ਦਿਵਾਲੀ ਹੈ ਸਾਰੇ ਪਰਿਵਾਰਾਂ ਲਈ ਸੁਖ ਰਹਿਣੀ ਹੋਵੇ ਸਾਰੇ ਪਰਿਵਾਰ ਚੜ੍ਹਦੀਆਂ ਕਲਾ 'ਚ ਰਹਿਣ ਔਰ ਇਹ ਦਿਵਾਲੀ ਸਾਰਿਆਂ ਲਈ ਖੁਸ਼ੀਆਂ ਖੇੜੇ 'ਤੇ ਖੁਸ਼ ਲੈ ਕੇ ਆਵੇ। ਇਹਨਾਂ ਤੁਹਾਡੇ ਕੋਲ ਦਿਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਦੇਣਾ। ਸਰ ਸਾਡਾ ਇੱਕ ਹੋਰ ਪ੍ਰਸ਼ਨ ਹੈਗਾ ਕਿ ਕੁਛ ਲੋਕਾਂ ਵੱਲੋਂ ਜਿਹੜਾ ਆ ਮਿਲਾਵਟ ਕੀਤੀ ਜਾ ਰਹੀ ਹੈ ਖਾਸ ਕਰ ਜਿਹੜੀਆਂ ਰੇਹੜੀਆਂ ਹੈਗੀਆਂ ਗੋਲ ਗੱਪੇ ਵਾਲੇ ਬਰਗਰ ਵਾਲੇ ਜਿਹੜੇ ਆ ਉਹ ਆਮ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਨੇ। ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਵੀ ਨਹੀਂ ਚੈਕਿੰਗ ਕੀਤੀ ਜਾ ਰਹੀ, ਹਾਂ ਇੱਕ ਦੋ ਦੁਕਾਨਾਂ ਵਿਰੁੱਧ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ, ਬਾਕੀ ਖਿਲਾਫ਼ ਜਿਹੜੀ ਹੈ ਚੈਕਿੰਗ ਨਹੀਂ ਹੋ ਰਹੀ ਖਾਸ ਕਰ ਕਿਉਂਕਿ ਰੇਹੜੀਆਂ ਵਾਲੇ ਦੀ ਗੱਲ ਕਰੀਏ ਤਾਂ ਸਭ ਦੀ ਪਹੁੰਚ ਹੈਗੀ ਰੇਹੜੀ ਕਿ ਚਾਹੇ ਬਰਗਰ ਦੀ ਹੈ 20-30 ਰੁਪਏ ਦਾ ਬਰਗਰ ਆ ਜਾਂਦਾ ਖਾ ਲੈਂਦੇ ਆ, ਗੋਲ ਗੱਪੇ ਆ 10-20 ਰੁਪਏ ਤੱਕ ਆਮ ਲੋਕ ਸਾਰੇ ਖਾ ਲੈਂਦੇ ਆ, ਪਰ ਜੇ ਅਗਰ ਰੈਸਟੋਰੈਂਟ ਦੀ ਗੱਲ ਕਰੀਏ ਤਾਂ 100-150-200 ਹਜ਼ਾਰਾਂ ਦੇ ਹਿਸਾਬ ਨਾਲ ਜਿਹੜੀ ਹੈ ਉਹ ਕੋਸਟ ਲੱਗਦੀ ਹੈ। ਅਤੇ ਕੀ ਕਹਿਣਾ ਚਾਹੋਗੇ ਕਿ ਕਿਸ ਤਰ੍ਹਾਂ ਦਾ ਖਿਆਲ ਰੱਖਣਾ ਚਾਹੀਦਾ ਹੈ ਸਰਕਾਰ ਨੂੰ ਵੀ ਇਹਨਾਂ ਖਿਲਾਫ਼ ਕੀ ਕਾਰਵਾਈ ਕਰਨੀ ਚਾਹੀਦੀ ਹੈ? ਦੇਖੋ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਆਪਣੇ ਸਮਾਜ ਦੇ ਸਾਰੇ ਭੈਣ ਭਰਾਵਾਂ ਨੂੰ ਇੱਕੋ ਬੇਨਤੀ ਕਰਾਂਗਾ ਕਿ ਆਪਾਂ ਪੈਸੇ ਖਰਚ ਕੇ ਬਿਮਾਰੀ ਮੁੱਲ ਲੈ ਰਹੇ ਹਾਂ, ਅਸੀਂ ਚੀਜ਼ ਖਾਣ ਤੋਂ ਪਹਿਲਾਂ ਚੀਜ਼ ਪਰਖੀਏ
ਅਸੀਂ ਕੋਈ ਚੀਜ਼ ਲੈਣ ਜਾਂਦੇ ਹਾਂ ਉਹਨੂੰ ਚੰਗੀ ਤਰ੍ਹਾਂ ਆਪਾਂ ਦੇਖਦੇ ਹਾਂ ਪਰਖਦੇ ਹਾਂ ਜੇ ਸਾਨੂੰ ਪਸੰਦ ਆਉਂਦੀ ਹੈ ਤਾਂ ਫਿਰ ਲੈਂਦੇ ਹਾਂ ਅਤੇ ਅਸੀਂ ਖਾਣ ਪੀਣ ਵਾਲੀਆਂ ਚੀਜ਼ਾਂ 'ਤੇ ਜਾਂਦੇ ਹਾਂ ਅਤੇ ਅਸੀਂ ਆਰਡਰ ਕਰ ਦਿੰਦੇ ਹਾਂ ਕਦੀ ਉਹਨਾਂ ਦੀ ਚੀਜ਼ ਨੂੰ ਦੇਖਿਆ ਕਦੀ ਪਰਖਿਆ ਵੀ ਤੁਹਾਡੀ ਚੀਜ਼ ਬਈ ਹੈ ਕਦੇ ਸਧਰੀ ਹੈ ਕਦੀ ਇਹ ਕੋਸ਼ਿਸ਼ ਨਹੀਂ ਕੀਤੀ ਜਾਣਨ ਦੀ ਅਸੀਂ ਖਾਣ ਦੀ ਕੋਸ਼ਿਸ਼ ਕਰਦੇ ਹਾਂ ਵੀ ਚਲੋ ਜਲਦੀ ਜਲਦੀ ਜਾਓ ਅਤੇ ਨਿਊਡਲ ਖਾ ਲਓ ਨਿਊਡਲ ਵਿੱਚ ਤੁਹਾਡੇ ਸਾਹਮਣੇ ਕਿੱਦਾਂ ਉੱਤੋਂ ਮੱਛਰ ਜਿਹੜੇ ਤਾਂ ਕਿੰਨਾ ਕੀੜੇ ਹੁੰਦੇ ਆ ਔਰ ਮੈਂ ਸਰਕਾਰ ਅੱਗੇ ਖਾਸ ਕਰਕੇ ਮੈਂ ਮਾਣਯੋਗ ਡੀ ਸੀ ਸਾਹਿਬ ਗੁਰਦਾਸਪੁਰ ਜੀ ਔਰ ਜਿਹੜਾ ਫੂਡ ਸੇਫਟੀ ਜਿਹੜੇ ਇੰਸਪੈਕਟਰ ਨੇ ਉਹਨਾਂ ਅੱਗੇ ਬੇਨਤੀ ਕਰਾਂਗਾ ਕਿ ਇਹ ਮਿਲਾਵਟ ਖੋਰਾਂ ਖਿਲਾਫ਼ ਸਖ਼ਤ ਕਾਰਵਾਈ ਕੀਤੀ ਜਾਵੇ ਔਰ ਮੈਂ ਜਿੱਥੇ ਤੱਕ ਮੈਨੂੰ ਇੰਨਾ ਮੈਂ ਸਮਝਦਾ ਕਿ ਖਾਨਾ ਪੂਰਤੀ ਕੀਤੀ ਜਾਂਦੀ ਹੈ ਕੁਛ ਚੰਦ ਦੁਕਾਨਾਂ 'ਤੇ ਜਾ ਕੇ ਜੀ ਅਸੀਂ ਚੈਕਿੰਗ ਕਰ ਲਈ ਆ ਬਹੁਤ ਚੰਗੀ ਗੱਲ ਹੈ ਪਰ ਜਿੱਥੋਂ ਚੈਕਿੰਗ ਦੀ ਲੋੜ ਆ ਉੱਥੇ ਲੋਕ ਨਹੀਂ ਜਾਂਦੇ ਅੱਜ ਗੁਰਦਾਸਪੁਰ ਸ਼ਹਿਰ 'ਚ ਤੁਸੀਂ ਪਿਛਲੇ ਹਫ਼ਤੇ ਵੇਖਿਆ ਕਿ ਹਰਦੋਸ਼ਨੀ ਰੋਡ 'ਤੇ ਇੱਕ ਜੂਸ ਆਪਣੇ ਬੱਚੇ ਨੂੰ ਪਿਆਉਣ ਲੱਗਾ ਗੱਡੀ 'ਚ ਉੱਤਰ ਕੇ ਅਤੇ ਉਹ ਕੁਦਰਤੀ ਰੇੜੀ ਦੀ ਬੈਕ ਸਾਈਡ ਚਲ ਗਿਆ ਅਤੇ ਜਿਹੜੇ ਉਸ ਕ੍ਰੇਟ ਦੇ ਵਿੱਚ ਜਿਹੜੇ ਕੇਲੇ ਪਏ ਸੀ ਸੜੇ ਦੇ ਕੇਲੇ ਅਤੇ ਉਹ 'ਚ ਲੁੜੀਆਂ ਤੁਰਦੀਆਂ ਪਈਆਂ ਇੰਨੀ ਵੀਡੀਓ ਵਾਇਰਲ ਹੋਈ ਉਹਦੀ ਕੀ ਉਸ ਰੇੜੀ ਤੱਕ ਕਿਸੇ ਡਿਪਾਰਟਮੈਂਟ ਨੇ ਜਾਣ ਦੀ ਕੋਸ਼ਿਸ਼ ਕੀਤੀ ਕਿ ਇੱਕ ਇੱਥੇ ਰੇੜੀ ਦੇ ਉੱਤੋਂ ਬਰਗਰ ਖਾਧਾ ਬਰਗਰ 'ਚੋਂ ਐਡਾ ਕੀੜਾ ਨਿਕਲਿਆ ਉਹਦੀ ਵੀਡੀਓ ਵਾਇਰਲ ਹੋਈ ਹੈ ਕਿਸੇ ਨੇ ਉਸ ਤੱਕ ਜਾਣ ਦੀ ਪਹੁੰਚ ਕੀਤੀ ਕਿਉਂ ਨਹੀਂ ਕੀਤੀ ਸਿਰਫ ਇਸ ਕਰਕੇ ਕਿ ਦੁਕਾਨ 'ਤੇ ਜਾਵਾਂਗੇ ਦੁਕਾਨ 'ਤੇ ਸਾਨੂੰ ਮਾਣ ਸਨਮਾਨ ਮਿਲੇਗਾ ਦੁਕਾਨ 'ਤੇ ਸਾਡੀ ਟੋਰ ਬਣੇਗੀ ਰੇੜੀ ਵਾਲੇ ਕੋਲ ਜਾਵਾਂਗੇ ਕੀ ਲਵਾਂਗੇ ਮੈਂ ਮਾਣਯੋਗ ਡੀ ਸੀ ਸਾਹਿਬ ਅੱਗੇ ਬੇਨਤੀ ਕਰਦਾ ਕਿ ਸਾਨੂੰ ਰੇੜੀਆਂ ਦੇ ਉੱਤੇ ਜ਼ਮੀਨੀ ਸਤਰ 'ਤੇ ਸਾਨੂੰ ਜ਼ਹਿਰ ਖਿਲਾਇਆ ਜਾ ਰਿਹਾ ਸਾਡੇ ਪਰਿਵਾਰਾਂ ਨੂੰ ਸਾਡੇ ਬੱਚਿਆਂ ਨੂੰ ਕਿਸੇ ਨੇ ਅੱਜ ਤੁਸੀਂ ਗੁਰਦਾਸਪੁਰ 'ਚ ਦੇਖਿਆ ਕਿ ਜਿਹੜੀਆਂ ਵੈਨਾਂ ਲਾ ਕੇ ਅਤੇ ਵੈਨਾਂ ਦੇ ਪਿੱਛੇ ਉਹਨਾਂ ਚਾਰ ਚਾਰ ਫਲੇਵਰ ਲਾ ਰਹੇ ਕੋਕ ਦੇ ਫੈਂਟਾ ਦੇ ਜੇ ਵੋ 10 ਰੁਪਏ ਦਾ ਗਲਾਸ ਪਿਲਾਉਂਦੇ ਨੇ ਉਹ ਕੀ ਫਲੇਵਰ ਹੈ 10 ਰੁਪਏ ਦਾ ਜਿਹੜਾ ਜ਼ਹਿਰ ਪਿਲਾ ਰਹੇ ਨੇ ਬੱਚੇ ਜਿੱਦ ਕਰਦੇ ਨੇ ਵੀ ਇਹੀ ਪੀਣਾ ਮੈਂ ਬੱਚਿਆਂ ਕੇ ਸਿਆਣੇ ਵੇਖਦੇ 10 ਰੁਪਏ ਦਾ ਗਰਮੀ ਲੱਗੀ ਹੁੰਦੀ ਹੈ ਪਿਆਸ ਲੱਗੀ 10 ਰੁਪਏ ਗਲਾਸ ਪੀਂਦੇ ਨੇ 10 ਕੀ ਪਿਆਉਣਗੇ ਲੋਕ ਅੱਜ ਜੋ ਗੁਰਦਾਸਪੁਰ ਸ਼ਹਿਰ 'ਚ ਪੂਰੇ ਪੰਜਾਬ ਦੇ ਵਿੱਚ ਹੀ ਸਾਰੇ ਹੋ ਰਿਹਾ ਵਾ ਮੈਂ ਕਦੇ ਗੁਰਦਾਸਪੁਰ ਦੀ ਗੱਲ ਪਰ ਮੈਂ ਆਪਣੇ ਸ਼ਹਿਰ ਦੇ ਵਿੱਚ ਮੈਂ ਬੈਠਾ ਆਪਣੇ ਸ਼ਹਿਰ ਦੀ ਗੱਲ ਕਰ ਰਹੀ ਹਾਂ ਕਿਉਂਕਿ ਚੈਕਿੰਗ ਹੋਣੀ ਚਾਹੀਦੀ ਹੈ ਚੈਕਿੰਗ ਦੇ ਵਿੱਚ ਇਹ ਨਹੀਂ ਕਿ ਸਾਰੇ ਮਾੜੇ ਨੇ ਹੁੰਦੇ 1-2% ਹੈ ਪਰ 1-2% ਜਿਹੜੇ ਸਾਰਿਆਂ ਨੂੰ ਖਰਾਬ ਕਰਦੇ ਆ ਅਤੇ ਆਪਾਂ 1-2% ਕਿਉਂ ਨਹੀਂ ਕਾਬੂ ਕਰਦੇ ਫੈਸਟੀਵਲ ਚੱਲ ਰਿਹਾ ਵਾ ਫੈਸਟੀਵਲ ਦੇ ਉੱਤੇ ਸਰਕਾਰਾਂ ਨੂੰ ਵੀ ਇਹ ਪਤਾ ਵਾ ਕਿ ਸਾਡੀ ਜਿੰਨੀ ਦੁੱਧ ਦੀ ਪ੍ਰੋਡਕਸ਼ਨ ਆ ਉਸ ਤੋਂ 1000 ਗੁਣਾ ਵੱਧ ਸਾਡੀ ਕੰਜਮਪਸ਼ਨ ਹੈ ਲੇਕਿਨ ਦੁੱਧ ਕਿੱਥੋਂ ਆ ਰਿਹਾ ਖੋਇਆ ਕਿੱਥੋਂ ਆ ਰਿਹਾ ਪਨੀਰ ਕਿੱਥੋਂ ਆ ਰਿਹਾ ਕਦੀ ਇਸ ਬਾਰੇ ਕਦੀ ਕਿਸੇ ਨੇ ਜਾਣਨ ਦੀ ਕੋਸ਼ਿਸ਼ ਕੀਤੀ ਹੈ ਨਹੀਂ ਸਿਰਫ ਅਤੇ ਸਿਰਫ ਸਾਡੇ ਪੰਜਾਬ ਨੂੰ ਨਜ਼ਰ ਲੱਗ ਗਈ ਹੈ ਰੰਗਲੇ ਪੰਜਾਬ ਨੂੰ ਅੱਜ ਸਾਡੀ ਜਵਾਨੀ ਖਤਮ ਹੋ ਰਹੀ ਹੈ ਸਾਡੀ ਨੌਜਵਾਨ ਪੀੜ੍ਹੀ ਪੰਜਾਬ ਤੋਂ ਬਾਹਰ ਜਾ ਰਹੀ ਹੈ ਕਿਉਂ ਜਾ ਰਹੀ ਹੈ ਕਿ ਸਾਡੇ ਬੱਚੇ ਨਸ਼ਿਆਂ 'ਚ ਲੱਗ ਜਾਣਗੇ ਸਾਡਾ ਬੱਚਾ ਕਿਸੇ ਦਾ ਤੁਰਦਾ ਫਿਰਦਾ ਬੱਚੇ 'ਚੋਂ ਨਸ਼ੇ 'ਚੋਂ ਫੜੇਗਾ ਤਾਂ ਸਾਡੇ ਬੱਚੇ 'ਤੇ ਪਰਚਾ ਹੋ ਜਾਣਾ ਅੱਜ ਕੀ ਸਾਡੇ ਪੰਜਾਬ ਦੇ ਹਾਲਾਤ ਹੋ ਰਹੇ ਨੇ ਅੱਜ ਤੁਸੀਂ ਕੱਲ੍ਹ ਮੈਂ ਇੱਕ ਟੀ ਵੀ ਚੈਨਲ ਦੇਖ ਰਿਹਾ ਸੀ ਵੀ ਪੰਜਾਬੀਆਂ ਨੂੰ ਵੱਧ ਬੱਚੇ ਪੈਦਾ ਕਰਨੇ ਪੈਣਗੇ ਕਿਉਂਕਿ ਪੰਜਾਬ ਦੇ ਵਿੱਚ ਸਿਰਫ ਅਤੇ ਸਿਰਫ ਬਜ਼ੁਰਗ ਰਹਿ ਗਏ ਆ ਜਵਾਨੀ ਪੰਜਾਬ 'ਚ ਖਤਮ ਹੋ ਗਈ ਆ ਅੱਜ ਸਰਕਾਰ ਇਹ ਗੱਲ ਕਹਿੰਦੀ ਆ ਕਿ ਅਸੀਂ ਕੈਨੇਡਾ ਅਤੇ ਆਸਟ੍ਰੇਲੀਆ 'ਚ ਨੌਕਰੀਆਂ ਪੰਜਾਬ 'ਚ ਕਰਨਗੇ ਆ ਕੇ ਮੈਂ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਅਸੀਂ ਆਪਣੀ ਨਸਲ ਸਾਂਭ ਲਈਏ ਆਪਣੇ ਬੱਚੇ ਸਾਂਭ ਲਈਏ ਪੰਜਾਬ 'ਚ ਰੱਖ ਲਈਏ ਨਹੀਂ ਤਾਂ ਪੰਜਾਬ ਖਤਮ ਹੋ ਜਾਏਗਾ ਨਸ਼ਾ ਸਨੈਚਿੰਗ ਲਾ ਐਂਡ ਆਰਡਰ ਮਿਲਾਵਟ ਕਿਹੜੀ ਗੱਲ ਕਰੀਏ ਪੰਜਾਬ ਦੇ ਵਿੱਚ ਤੁਸੀਂ ਪਿੱਛੇ ਵੇਖਿਆ ਕਿ ਦੁਕਾਨਦਾਰ ਨੇ ਆਪਣੇ ਟਾਈਲਾਂ ਭੰਨਣੀਆਂ ਗਾਲਾਂ ਖਾਧੀਆਂ ਕਿ ਮੈਂ ਪੰਜਾਬ 'ਚ ਕਾਰੋਬਾਰ ਛੱਡ ਕੇ ਬਾਹਰ ਚੱਲ ਜਾਵਾਂਗੇ ਲੋਕੋ ਪੰਜਾਬ 'ਚੋਂ ਬਾਹਰ ਚਲੇ ਜਾਓ ਇੰਨੀ ਦਹਿਸ਼ਤ ਹੈ ਪਰ ਮੈਂ ਜਿਹੜੀ ਤੁਸੀਂ ਕੁਐਸਚਨ ਕੀਤਾ ਵਾ ਅੱਜ ਸਾਡੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਸਾਡੀ ਜ਼ਿੰਦਗੀ ਨਾਲ ਖਿਲਵਾੜ ਕੀਤਾ ਜਾ ਰਿਹਾ ਸਾਡੇ ਪਰਿਵਾਰ ਕੋਈ ਚੀਜ਼ ਖਾਣ ਤੋਂ ਪਹਿਲਾਂ ਇਹ ਜ਼ਰੂਰ ਸੋਚ ਲੈਣੀ ਪਈ ਅਸੀਂ ਕਿੱਥੇ ਜਾਣਾ ਤਾਂ ਕੀ ਖਾਣਾ ਮੈਂ ਕਹਿੰਦਾ ਜੀ ਠੀਕ ਹੈ ਵੱਡੀਆਂ ਦੁਕਾਨਾਂ 'ਤੇ ਅਸੀਂ ਜਾਂਦੇ ਹਾਂ 100% ਸਹੀ ਨਹੀਂ ਹੋਣਗੇ ਪਰ 100% ਗਲਤ ਵੀ ਨਹੀਂ ਗਏ ਉਹਨਾਂ ਦੇ ਅੰਦਰ ਏਸੀ ਲੱਗੇ ਆ ਉਹਨਾਂ ਦੇ ਅੰਦਰ ਕੈਂਡੀਆਂ ਲੱਗੀਆਂ ਮੱਖੀ ਮੱਛਰ ਉੱਥੇ ਕੋਈ ਨਹੀਂ ਕਿਚਨ ਉਹਨਾਂ ਦੀਆਂ ਸਾਫ਼ ਨੇ 100% ਤਾਂ ਆਪਾਂ ਘਰ ਦੀ ਰਸੋਈ ਨਹੀਂ ਸਾਫ਼ ਰੱਖ ਸਕਦੇ ਇਹ ਤਾਂ ਜਿਹੜੇ ਸਾਡੇ ਮਹਿਕਮੇ ਆ ਅਫੀਸਰ ਸਾਹਿਬ ਨੇ ਉਹਨਾਂ ਨੂੰ ਵੀ ਪਤਾ ਉਹਨਾਂ ਦੇ ਘਰਾਂ ਵਿੱਚ ਵੀ ਰਸੋਈ 'ਚ ਕਿੰਨੀ ਕੁ ਸਫਾਈ ਹੁੰਦੀ ਹੈ ਕੁਛ ਟਾਈਮ ਤਾਂ ਲੱਗਦਾ ਖਾਣਾ ਬਣਾਉਣ ਦੇ ਬਾਅਦ ਸਫਾਈ ਕਰਨੀ ਹੁੰਦੀ ਹੈ ਇਸ ਕਰਕੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਾਂ ਗਰਾਊਂਡ ਲੈਵਲ 'ਤੇ ਆਈਏ ਗਰਾਊਂਡ ਲੈਵਲ ਤੋਂ ਆਪਾਂ ਜੜ੍ਹ ਤੋਂ ਜਿਹੜਾ ਇਹਨੂੰ ਖਤਮ ਕਰੀਏ ਬਿਮਾਰੀ ਨੂੰ
ਤਾਂ ਜੋ ਸਾਡੀ ਨਵੀਂ ਨਸਲ ਜਿਹੜੀ ਆ ਜਾਂ ਸਾਡੇ ਬਜ਼ੁਰਗ ਨੇ ਜਾਂ ਸਾਡੇ ਭੈਣ ਭਰਾ ਨੇ ਬਿਮਾਰੀਆਂ ਤੋਂ ਬਚਣਗੇ। ਅੱਜ ਛੋਟੀ ਅਤੇ ਬਿਮਾਰੀ ਦੇ ਉੱਤੋਂ ਅਸੀਂ ਮੈਂ ਆਪਣੇ ਦੁਕਾਨਦਾਰ ਭਰਾਵਾਂ ਨੂੰ ਵੀ ਜਿੰਨੇ ਮੇਰੇ ਰੇਹੜੀ ਵਾਲੇ ਜਾਂ ਹੋਰ ਦੁਕਾਨਦਾਰ ਭਰਾ, ਮੈਂ ਉਹਨਾਂ ਅੱਗੇ ਹੱਥ ਜੋੜ ਕੇ ਕੋਈ ਬੇਨਤੀ ਕਰਦਾ ਕਿ ਅਗਰ ਕੋਈ ਸਾਡੇ ਕੋਲ ਗਲਤ ਸਮਾਨ ਹੋ ਗਿਆ, ਐਕਸਪਾਇਰੀ ਹੋ ਗਿਆ ਜਾਂ ਉਹਦੀ ਡੇਟ ਖਤਮ ਹੋ ਗਈ ਆ, ਪਲੀਜ਼ ਅਤੇ ਪਲੀਜ਼ ਹੱਥ ਜੋੜ ਕੇ ਮੈਂ ਬੇਨਤੀ ਕਰਦਾ ਕਿ ਉਹਨੂੰ ਵੇਸਟ ਕਰ ਦਿਉ। ਆਪਾਂ 200-400 ਰੁਪਏ ਕਮਾਉਣ ਦੀ ਖਾਤਰ ਕਿਸੇ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਕਰੀਏ, ਕਿਉਂਕਿ ਬੜੇ ਪੈਸੇ ਲੱਗਦੇ ਬਿਮਾਰੀ ਦੇ, ਜਦੋਂ ਡਾਕਟਰ ਕੋਲ ਜਾਂਦਾ 10-15-20 ਹਜ਼ਾਰ ਤੋਂ ਘੱਟ ਨਹੀਂ ਆਉਂਦਾ। ਇਸ ਕਰਕੇ ਮੈਂ ਆਪਣੇ ਵਪਾਰੀ ਭਰਾਵਾਂ ਨੂੰ ਵੀ ਬੇਨਤੀ ਕਰਾਂਗਾ, ਚਾਹੇ ਉਹ ਕਿਸੇ ਵੀ ਕੈਟਾਗਰੀ ਦੇ ਹੋਣ, ਕਿਸੇ ਵੀ ਪ੍ਰੋਫੈਸ਼ਨ ਕਰਦੇ ਹੋਣ, ਟ੍ਰੇਡ ਦੇ ਹੋਣ, ਉਹਨਾਂ ਨੂੰ ਮੈਂ ਇੱਕੋ ਬੇਨਤੀ ਕਰਦਾ ਵੀ ਆਪਾਂ ਪੈਸੇ ਸਿਰਫ ਆਪਣੀ ਮਿਹਨਤ ਦੇ ਕਮਾਈਏ, ਹੱਕ ਦੇ ਕਮਾਈਏ। ਕਿਸੇ ਨੂੰ ਮੈਂ ਵੇਖਿਆ ਪਿੱਛੇ, ਤੁਸੀਂ ਵੇਖਿਆ ਇੱਕ ਕੇਕ ਖਾਣ ਲੱਗਿਆ, ਉੱਥੋਂ ਕੇਕ ਵਿੱਚ ਕਿੱਦਾਂ ਲੜਕੀ ਇੱਕ ਕੇਕ ਦਾ ਖਾਣਾ, ਕੀ ਆਪਾਂ ਸਮਾਜ ਕੀ ਫੈਲਾ ਰਹੇ ਹਾਂ? ਇੱਕ 200 ਰੁਪਏ ਕੇਕ ਵੇਚ ਕੇ ਆਪਾਂ ਕਿਸੇ ਦੀ ਜ਼ਿੰਦਗੀ ਲੈ ਰਹੇ ਹਾਂ? ਇਹ ਸਾਨੂੰ ਵੀ ਸੋਚਣਾ ਪਏਗਾ। ਅਤੇ ਖਾਸ ਕਰਕੇ ਜਿਹੜੇ ਸਾਡਾ ਫੂਡ ਸੇਫਟੀ ਹੈ, ਉਹਨਾਂ ਨੂੰ ਮਾਣਯੋਗ DC ਸਾਹਿਬ ਗੁਰਦਾਸਪੁਰ ਵੀ ਬੇਨਤੀ ਕਰਦਾ ਕਿ ਗਰਾਊਂਡ ਲੈਵਲ ਤੋਂ ਦੇਖੋ, 2-4 ਦੁਕਾਨਾਂ 'ਤੇ ਤੁਸੀਂ ਵੇਖ ਕੇ ਅਤੇ ਇਹ ਮਤ ਸੋਚੋ ਵੀ ਸਾਡਾ ਸਾਡੀ ਕਾਰਵਾਈ ਪੈ ਗਈ ਹੈ। ਨੋ, ਅੱਜ ਦੁੱਧ ਤੁਸੀਂ ਵੇਖਿਆ ਵੀਡੀਓ ਵਾਇਰਲ ਹੋਈ ਵੀ 64 ਕਰੋੜ ਲੀਟਰ ਜਿਹੜਾ, 1 ਲੱਖ ਕਰੋੜ ਜਿਹੜਾ, ਮੈਂ ਉਹਦੀ ਮੈਨੂੰ ਜਿਹੜੀ 10 ਰਿਕਾਊਂਟਿੰਗ ਦੱਸ ਵੀ ਜੋ ਉਹਦੀ ਵੀਡੀਓ ਦੇਖੀ ਆ ਵੀ ਸਾਰਾ ਨਕਲੀ ਦੁੱਧ ਆ ਰਿਹਾ ਵਾ। ਅਤੇ ਜੇ ਨਕਲੀ ਦੁੱਧ ਆ ਰਿਹਾ ਤਾਂ ਫਿਰ ਖੋਇਆ ਵੀ ਨਕਲੀ ਅਤੇ ਫਿਰ ਪਨੀਰ ਵੀ ਨਕਲੀ, ਅਤੇ ਫਿਰ ਜੇ ਪਨੀਰ ਵੀ ਨਕਲੀ ਹੈ ਤਾਂ ਫਿਰ ਦੱਸੋ ਆਪਾਂ ਖਾਵਾਂਗੇ ਕੀ, ਕਿੱਥੇ ਜਾਵਾਂਗੇ, ਸਾਡੀ ਸਿਹਤ ਕਿੱਥੇ ਜਾਏਗੀ? ਇਸ ਕਰਕੇ ਮੈਂ ਆਪਣੇ ਵਪਾਰੀ ਭਰਾਵਾਂ ਨੂੰ ਮੈਂ ਬੇਨਤੀ ਕੀਤੀ ਆ, ਅਤੇ ਖਾਸ ਕਰ ਮੈਂ ਮਾਣਯੋਗ DC ਸਾਹਿਬ ਨੂੰ ਮਿਲ ਕੇ ਵੀ ਗਰਾਊਂਡ ਦੇ ਵਿੱਚ ਸਾਰੀ ਦੱਸਾਂਗਾ। ਅੱਜ ਮੈਂ ਉਹਨਾਂ ਨੂੰ 2 ਫੋਨ ਕੀਤੇ ਸੀ, ਬਿਜ਼ੀ ਹੋਣਗੇ, ਇਲੈਕਸ਼ਨ ਵੀ ਚੱਲ ਰਹੀ ਆ, ਥੋੜ੍ਹਾ ਮੰਡੀਆਂ ਦਾ ਵੀ ਉਹਨਾਂ ਨੂੰ ਰੌਲਾ ਹੈਗਾ ਵਾ, ਮੈਂ ਮਿਲ ਕੇ ਉਹਨਾਂ ਨਾਲ ਗਰਾਊਂਡ ਲੈਵਲ ਤੋਂ ਸਾਰੀ ਗੱਲ ਦੱਸਾਂਗਾ, ਫਿਰ ਇਹਦੇ 'ਤੇ ਕੰਟਰੋਲ ਕਰਾਂਗੇ। ਕਿਉਂਕਿ ਇਹ ਬੜੀ ਇੱਕ ਵੱਡੀ ਬੁਰਾਈ ਹੈ ਸਾਡੇ ਸਮਾਜ ਦੇ ਵਿੱਚ ਕਿ ਸਭ ਤੋਂ ਪਹਿਲਾਂ ਜੇ ਸਾਡੀ ਸਿਹਤ ਠੀਕ ਹੈ ਤਾਂ ਪੰਜਾਬ ਠੀਕ ਹੈ, ਜੇ ਪੰਜਾਬ ਠੀਕ ਹੈ ਤਾਂ ਦੇਸ਼ ਠੀਕ ਹੈ, ਜੇ ਸਾਡੀ ਸਿਹਤ ਨਹੀਂ ਤਾਂ ਫਿਰ ਆਪਾਂ ਕੁਛ ਨਹੀਂ ਕਰ ਸਕਦੇ। ਇਸ ਕਰਕੇ ਮੈਂ ਇਸ ਦੀਵਾਲੀ ਦੀਆਂ ਤੁਹਾਡੇ ਚੈਨਲ ਰਾਹੀਂ ਸਾਰੇ ਦੇਸ਼ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ, ਆਪਣੇ ਪੰਜਾਬ ਵਾਸੀਆਂ ਨੂੰ, ਖਾਸ ਕਰਕੇ ਮੈਂ ਆਪਣੇ ਵਪਾਰੀ ਭਰਾਵਾਂ ਨੂੰ ਇਸ ਦੀਵਾਲੀ ਦੇ ਮੌਕੇ 'ਤੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ, ਔਰ ਉਸ ਪਰਮ ਪਿਤਾ ਪਰਮਾਤਮਾ ਅੱਗੇ, ਸ਼੍ਰੀ ਰਾਮ ਭਗਵਾਨ ਜੀ ਅੱਗੇ ਬੇਨਤੀ ਕਰਦਾ ਕਿ ਜਿਹੜੀ ਇਹ ਦੀਵਾਲੀ ਹੈ ਸਭਨਾਂ 'ਤੇ ਖੁਸ਼ੀਆਂ ਭਰੀ ਹੋਵੇ, ਸਭਨਾਂ ਦੇ ਪਰਿਵਾਰ ਜਿਹੜੇ ਆ ਤੰਦਰੁਸਤ ਰਹਿਣ, ਚੜ੍ਹਦੀਆਂ ਕਲਾ 'ਚ ਰਹਿਣ, ਅਤੇ ਇਸੇ ਤਰ੍ਹਾਂ ਹੱਸਦੇ ਵਸਦੇ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ, ਔਰ ਸਿਹਤ ਪੱਖੋਂ ਔਰ ਆਪਸੀ ਭਾਈਚਾਰੇ ਪੱਖੋਂ ਇਹੀ ਕਾਮਨਾ ਕਰਦਾ ਹੈ, ਭਗਵਾਨ ਰਾਮ ਜੀ ਅੱਗੇ ਅਰਦਾਸ ਕਰਦਾ, ਬੇਨਤੀਆਂ ਕਰਦਾ ਕਿ ਸਾਡੇ ਪੰਜਾਬ ਨੂੰ ਇਹਨਾਂ ਬੁਰਾਈਆਂ ਤੋਂ ਬਚਾਓ। ਜੈ ਸ਼੍ਰੀ ਰਾਮ।